ਆ ਦੇਖ ਲਓ ਬਾਈ ਕੈਨੇਡਾ ਦੇ ਹਾਲ। ਜਿਵੇਂ ਇੰਡੀਆ ਸੂਏ ਨਾਲ ਬਰਫ਼ ਭੰਨਦੇ ਸੀ ਨਾ, ਉਵੇਂ ਆ ਗੱਡੀ ਬਰਫ਼ 'ਚ ਮੜੀ ਪਈ ਆ। ਗਰਮ ਪਾਣੀ ਦੀਆਂ 4 ਬੋਤਲਾਂ ਪਾਤੀਆਂ। ਬਰਫ਼ ਨੂੰ ਜਮਾ ਕੁਛ ਨਹੀਂ ਹੋਇਆ। ਆਹ ਦੇਖ ਲਓ, ਹਾਰ ਕੇ ਆ ਲਿਆਂਦਾ ਸੂਆ ਜਿਹਾ। ਸਨੋ ਸਰਾਫ ਸਾਫ਼ ਕਰਨ ਵਾਲਾ ਜੁਗਾੜ ਤਾਂ ਬੁਰਸ਼ ਦੇ ਤਾਂ ਚੱਲਦੇ ਹੀ ਨਹੀਂ। ਤਾਂ ਕੱਚ ਹੀ ਆ, ਪੈਰ ਹੀ ਨਹੀਂ ਲੱਗਦਾ ਇੱਥੇ ਥੱਲੇ। ਝਰੀਟਾਂ ਵੀ ਪੈ ਜਾਣੀਆਂ ਗੱਡੀ ਤੇ ਵਾਧੂ। ਪਰ ਹੁਣ ਕੀ ਕਰੀਏ, ਕਰਨਾ ਹੀ ਪੈਣਾ। ਇਹੀ ਕੈਨੇਡਾ ਡੈਗਦਾ ਨਾ ਖਲੇਪੜ, ਜਿਵੇਂ ਕੰਧ ਤੋਂ ਹੀ ਖਲੇਪੜ ਡੈਗਦਾ ਹੁੰਦਾ। ਆਹ ਦੇਖੋ ਆ ਗਿਆ ਖਲੇਪੜ ਵੱਡਾ। ਉਹ ਤੱਕ ਗਿਆ, ਉਹ ਡੀਡੀ ਜੀ ਵਿੱਚੋਂ ਖਿਲਰ ਕੇ। ਉਹ ਪੈਰ ਹੀ ਨੀ ਲੱਗਦੇ ਹੋਵੇ ਜਾਂਦੀ। ਇਹ ਤਾਂ ਉਹਦੇ ਕਹਿਣ ਥੋੜੀਆਂ ਛੈੜੀਆਂ ਨਾਲ ਤੋੜਨ ਵਾਲੀ ਆ। ਇੰਨੀ ਠੰਡ ਆ, ਗੱਲ ਵੀ ਨਹੀਂ ਆਉਂਦੀ। ਉਹਦੇ ਕਹਿਣ ਆਹ ਹਾਲ ਨਹੀਂ ਵੇਖਿਆ ਸੀ। ਸਨੋ ਤਾਂ ਬਥੇਰੀ ਪਈ ਅੱਗੇ ਵੀ, ਪਰ ਕਦੇ ਐਂ ਨਹੀਂ ਦੇਖਿਆ ਸੀ ਕੰਮ। ਥੋੜੀ ਭੈਣ ਝਰੀਟਾਂ ਪਾਤੀਆਂ। ਜਿਹੜੀਆਂ ਕਹਿੰਦੇ ਕਿਸੇ ਨੇ ਜਵਾਕ ਮਾਰਤਾ ਸੀ, ਕਹਿੰਦੇ ਕਿਸੇ ਝਰੀਟ ਪਾਤੀ। ਇੱਧਰ ਆਪ ਦੀ ਕਾਰ ਤੇ ਆਪ ਹੀ ਝਰੀਟਾਂ ਪਾਈ ਜਾਂਦਾ ਬੰਦਾ। ਨਾਲੇ ਕਾਰ ਵੀ ਐਂ ਨਹੀਂ ਹੈਗਾ ਵੀ ਕੋਈ ਆਲਟੋ ਹੋਊਗੀ ਮਰੂਤੀ ਆ। ਇਹ ਤਾਂ ਹੁਣ ਬਿੱਲੇ ਵੀ ਘਾਹ ਕੇ ਇਹਦੇ ਆ ਲੋਗੋ ਲਾਗੋ ਜੇ ਵੀ ਨਹੀਂ ਲੱਭਦੇ ਹੁਣ ਤਾਂ। ਆਹ ਦੇਖਦੇ ਹੁਣ ਸ਼ੀਸ਼ਿਆਂ ਤੋਂ ਕੀ ਬਣਦਾ ਗੱਲਬਾਤ। ਇੰਨੇ ਬੁਰੇ ਹਾਲ ਤਾਂ ਨਹੀਂ ਦੇਖੇ ਬਾਈ ਕਦੇ ਵੀ। ਪੈਰ ਹੀ ਨਹੀਂ ਖੜਦਾ ਕਿਤੇ, ਜਮਾਂ ਨਹੀਂ ਪੈਰ ਖੜਦਾ। ਇੱਕ ਵਾਰੀ ਖੁੱਲ ਗਈ ਤੇ ਗੱਡੀ ਸਟਾਰਟ ਕਰਕੇ ਹੀਟ ਚਲਾ ਦੇਣੀ ਹੈ। ਫਿਰ ਥੋੜ੍ਹੀ ਬਹੁਤ ਘੰਟਾ 2 ਘੰਟੇ ਸਟਾਰਟ ਹੀ ਰਹਿਣ ਦਿਆਂਗੇ, ਇਹ ਤਾਂ ਬਣ ਜੂ ਗੱਲ। ਨਹੀਂ ਤਾਂ ਫਿਰ ਆਈ ਰਹੂ। ਇਹ ਸਾਰੀ ਰਾਤ ਹੋ ਗਈ ਮੀਂਹ ਪੈਂਦੇ ਨੂੰ, ਸਾਰਾ ਮੀਂਹ ਜੰਮ ਹੀ ਗਿਆ, ਬਰਫ ਹੀ ਬਣ ਗਿਆ। ਸਾਨੂੰ ਤਾਂ ਇਉਂ ਸੀਗਾ ਵੀ ਆ ਵੀ ਇੱਥੋਂ ਤਾਂ ਲੈਂਦੀ ਆ, ਉਹ ਤਾਂ ਪਾਣੀ ਪਾਇਆ ਸੀ ਗਰਮ। ਆਹ ਅੰਦਰ ਕੰਮ ਕਰੂਗਾ।
ਪਾਣੀ ਲਿਆਈਏ ਹੋਰ ਗਰਮ ਪਾਣੀ ਦਾ ਪਾ ਕੇ।